हेलो हाँ जी, मेरी गल एसजीपीसी मेंबर सरदार करनैल सिंह पंजोली जी हो रही है। जी सर, जी सर, जी सर, वाहिगुरु जी का वाहिगुरु जी का खालसा, वाहिगुरु जी खालसा, की फतेह। वाहिगुरु जी जी की फतेह। हरप्रीत सिंह जी मखू अर्ज कर रहे हैं जी, तुहाडा छोटा मैं की वीर। हाल ने मखदूम साहब, ठीक हो? बहुत चढ़दी कला, बहुत चढ़दी कला मेंबर साहब चलो, सतगुरु चढ़दी कला च रखे। जी। पंजोली साहब, जानकारियां दियो कि खेडां जी वरत रहियां ने, समझ तो बाहर है भी एसजीपीसी दा म्यार एडा छोटा कीता जा रहा है, हासोहीना हो रहा या हसाई दे पात्र बनते जा रहे हैं, और तुहाडे वर्गे जिम्मेवार सज्जन एसजीपीसी दे विच बैठे होण, श्रोमणी कमेटी मेंबर होण, ते की हो रहा है? पहला तो कह दिता भी 23 तरीक नूं जिहड़ा पीटीसी दा कंट्रैक्ट है खत्म हो रहा है, असीं जी 24 तरीक नूं अपना चैनल ते चलावांगे, ठीक है जी। उस तो बाद इन्होंने जिहड़ा एग्जैक्टिव दे विच कहता जी, वो जी टाइम लगना है, आपां 3-4 महीने होर पीटीसी नाल कंट्रैक्ट नहीं करते, रिटर्न दे विच आपां ऊं चलाई जाने, उस तो बाद अपना सैटेलाइट चैनल खड़ा कर देंगे। हुण इन्हां ने नवां जी वो जिहड़ा एग्जैक्टिव दे मते नूं रद्द करदे होए वक्खरे 3 मैंबर उठे आ, जिन्हां दे विचों इक जनरल सकत्तर आ गया, इक एग्जैक्टिव मैंबर आ गया, ते इक मेरे ख्याल मीत प्रधान आ गया। नवां फैसला फिर दोबारा पीटीसी दे अग्गे देता, ये तुसीं की समझ की रहे भी हो की रहा आ? मखू साहब, तुहानू मैं एक जानकारी देनी चाहुंना, पिछोकड़ विच जाना चाहुंना। एक बार जदों बादल साहब ते टौड़ा साहब दी आपस विच मतलब खिचोतान हुई, तां श्रोमणी कमेटी टौड़ा साहब दे धड़े कोल सी, ते सरदार सिमरनजीत सिंह मानवी टौड़ा साहब दे नाल सन। ओके उस तो उदों सरदार प्रकाश सिंह बादल दे एक शब्द सी जेड़े उन्होंने कई बार दोहराए अपने साथियों कोल, के सरकार बने भावे ना बने, हाँ पर श्रोमणी गुरुद्वारा प्रबंधक कमेटी ते कब्जा रखना बहुत जरूरी है। ओके, ये गल कही सी उन्होंने। ये सरदार प्रकाश सिंह बादल दी इच्छा सी, ते बादल ने ही अपने पुत्र नूं ये गुड़ती दिती। ओके दूजी गल, पिछले समय दे विच श्रोमणी अकाली दल दी जिहड़ी मौजूदा मतलब अकाली दला जी दी अगवाई सुखबीर सिंह बादल करदा, उहदी कोर कमेटी दी मीटिंग विच भी ये फैसला कीता इन्हां ने के भावे जो मर्जी हो जावे, पीटीसी दे उत्तों गुरबाणी कीर्तन रिले करना बंद नहीं कीता जाना चाहिए, जी ये नहीं छड़ना चाहिए। ये हुण तीसरी गल ये है कि गुरबाणी कीर्तन रिले करदा पीटीसी दुनिया भर विच, लेकिन जी ये बावजूद भी पीटीसी दे खिलाफ लोगों च गुस्सा रोह का कारण की है, बहुत वड्डा सवाल है। ये भी एक गल ध्यान नाल मतलब सोचण वाली है। प्रसारण तो गुरबाणी का करते ने, लेकिन उन्होंने खिलाफ रोह क्यों है, गुस्सा क्यों, उसका रीजन की है? असल कारण यह है कि जदों सरसे वाले पखंडी साध ने गुरु गोबिंद सिंह साहिब पातशाह जी के स्वरूप का सवांग रचाया, उदों मतलब उस तो बाद सिखां दे अंदर गुस्सा होया, जी ते इन्हां ने उसनू माफीनामा दिता। पंज सिंह साहिबान नू चंडीगढ़ अपनी सरकार विच सद के उन्हां दी जी तो माफ करो। हालांकि जी ज्ञानी गुरबचन सिंह माफ करन दे हक नहीं सी, जी पर थोड़ी आवाज थोड़ी जी डिस्टर्ब हो रही है मेरे ख्याल दे विच। मैं बाहर होके कर लैना जी, हाँ, बार होकर कर लो। उन्हां ने जी मतलब ज्ञानी गुरबचन सिंह दी धौण ते गोडा रख के हाँ ये माफीनामा दवाया सरसे वाले पखंडी साध नूं, जी, ते जिथे सिखां दे अंदर गुस्सा ते रोह पैदा होया इस मसले प्रति, एदा प्रचार कीता पीटीसी दे उत्ते भी। देखो जी, पंजाब दा भाईचारक सांझ मजबूत होएगी इस गल दे नाल, सरसे वाले नूं माफीनामा देण कारण। अच्छा, भी अपनी गलती नूं जिहड़ा है ओह पीटीसी चैनल दे उपर इस तरीके नाल सही सिद्ध करन दा यतन कीता जतन कीता फिर जी। उहनूं प्रचार करन दे लई भई ये बिल्कुल ठीक है जी, 92 लाख दे इश्तिहार श्रोमणी कमेटी वालों जारी किते, उदा प्रचार भी मतलब जेड़ा सी पीटीसी राही कीता। मक्कड़ साहब दे बयान दवाए, श्रोमणी कमेटी दे मेंबरां दे बयान दवाए, बड़ा प्रचार कीता सिखां दे मना दे अंदर, जी उदों पीटीसी प्रति नफरत पैदा होगी। फिर उस तो अगे बधे ये कि जदों बहबल कलां कांड वापरिया, जवाहर के गोली चली, होर का घटनावां वापरियां, उत्थे भी इन्हां ने अपनियां गलतियां नूं मतलब मनन दी बजाय भी सातों गलती हुई है उन्हां नूं दुरुस्त करन दे लई फेर पीटीसी ते प्रचार कीता। ओके भई ये अणपछाती पुलिस थी जी, ये इन्हां ने दंगाकारियां मतलब धरना देण वाले ने मतलब पुलिस ते हमला किया, अपनी गलती नूं जस्टिफाई करन लई बार बार पीटीसी दे उत्ते प्रचार करते रहे। इहदा मतलब भी पीटीसी दे प्रति जिहड़ा लोकां दा रोस है
ਉਹ ਗੁਰਬਾਣੀ ਪ੍ਰਸਾਰਨ ਕਰਕੇ ਨਹੀਂ ਹੈ, ਲੋਕਾਂ ਦਾ ਰੋਸ ਇਸ ਕਰਕੇ ਹੈ ਵੀ ਕੌਮੀ ਹਿੱਤਾਂ ਵਿੱਚ ਭੁਗਤਣ ਦੀ ਬਜਾਏ ਇਹ ਕੌਮੀ ਜਜ਼ਬਾਤਾਂ ਨੂੰ ਉਦੋਂ ਲਾਂਭੂ ਲਾਉਂਦੇ ਰਹੇ ਹੈ। ਬਿਲਕੁਲ ਬਿਲਕੁਲ, ਇਸ ਗੱਲ ਨੂੰ ਸਮਝਣ ਦਾ ਯਤਨ ਕੋਈ ਨਹੀਂ ਕਰ ਰਿਹਾ। ਨੰਬਰ 2 ਤੇ ਜਿਸ ਕਿਸਮ ਦੀ ਹੱਠ ਧਰਮੀ ਜਿੱਦੀ ਸੁਭਾਅ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਉਹਦੇ ਕਾਰਨ ਵੀ ਲੋਕਾਂ ਦੇ ਮਨਾਂ ਵਿੱਚ ਇੱਕ ਗੁੱਸਾ ਹੈ ਕਿ ਜੀ ਮੈਂ ਸੈਣੀ ਲਾਤਾ ਲਾਤਾ ਜੀ, ਬਸ ਮੈਂ ਮਤਲਬ ਇਜ਼ਹਾਰ ਆਲਮ ਲਾਤਾ ਲਾਤਾ ਜੀ, ਉਹਦੀ ਘਰ ਵਾਲੀ ਨੂੰ ਟਿਕਟ ਦੇਤਾ ਦੇਤਾ ਜੀ, ਉਹ 22 ਪ੍ਰਧਾਨ ਬਣਾਤਾ ਮੈਂ ਤਾਂ ਬਣਾਤਾ ਜੀ ਬਸ। ਜਿਵੇਂ ਹੁਣ ਉਹ ਬੀਬੀ, ਜਿਵੇਂ ਬੀਬੀ ਹਰਗੋਬਿੰਦ ਕੌਰ ਜਿਹੜੀ ਆ, ਹਰਗੋਬਿੰਦ ਪਰ ਜਿਹੜੀ ਬਣਾਈ ਹੈ ਇਸਤਰੀ ਅਕਾਲੀ ਦਲ ਦੀ ਪ੍ਰਧਾਨ, ਕਿਸੇ ਪੁਰਾਣੀ ਇਸਤਰੀ ਅਕਾਲੀ ਦਲ ਨੂੰ ਨੀ ਪੁੱਛਿਆ ਕਿ ਉਹ ਬੀਬੀ ਨਵੀਂ ਪ੍ਰਧਾਨ ਬਣਾਤੀ। ਜੀ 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 ਜੀ। ਅਗਲੀ ਗੱਲ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ ਮਾਮਲਾਤ ਵਿੱਚ ਇੱਕ ਬਿਆਨ ਦਿੱਤਾ ਸੀ 4-5 ਮਹੀਨੇ ਪਹਿਲਾਂ ਕਿ ਬਹੁਤ ਛੇਤੀ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾ ਦਿੱਤਾ ਜਾਏਗਾ। ਓਕੇ। ਉਸ ਤੋਂ ਬਾਅਦ ਨਵਾਂ ਸਿੰਘ ਸਾਹਿਬਾਨ ਗਿਆਨੀ ਰਘਵੀਰ ਸਿੰਘ ਬਣਨਗੇ, ਦੋ ਗੱਲਾਂ ਵਾਪਰਨਗੀਆਂ। ਇੱਕ ਤਾਂ ਗਿਆਨੀ ਰਘਵੀਰ ਸਿੰਘ PTC ਚੈਨਲ ਦੁਆਰੇ ਚਲਾਏਗਾ, ਮੇਰੀ ਸਟੇਟਮੈਂਟ ਲੱਗੀ ਹੋਈ ਹੈ। ਓਕੇ। ਦੂਜੀ ਗੱਲ ਮੈਂ ਕਹੀ ਸੀ ਵੀ ਬਹੁਤ ਛੇਤੀ ਗਿਆਨੀ ਰਘਵੀਰ ਸਿੰਘ ਦੇ ਸਨਮੁਖੇ ਪੇਸ਼ ਹੋਣਗੇ, ਇਹ ਉਹਨਾਂ ਕੋਲੋਂ ਮਾਫ਼ੀਨਾਮਾ ਲੈਣਗੇ, ਫਿਰ ਪੰਥ ਚ ਪ੍ਰਚਾਰ ਕਰਨਗੇ, ਦੇਖੋ ਜੀ ਅਕਾਲ ਤਖ਼ਤ ਨੇ ਸਾਨੂੰ ਮਾਫ ਕਰ ਦਿੱਤਾ। ਜੀ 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 ਜੀ। ਇਹ ਦੋ ਘਟਨਾਵਾਂ ਹੋਰ ਵਾਪਰਨਗੀਆਂ। ਓਕੇ। ਤੀਸਰੀ ਗੱਲ ਜਿਹੜੀ ਹੈ, ਮੈਂ ਆਪਾਂ ਨੂੰ ਜਿਹੜੀ ਸਮਝਣ ਦਾ ਯਤਨ ਕਰਨਾ ਚਾਹੀਦਾ ਹੈ ਕਿ ਮੈਂ ਸ਼੍ਰੋਮਣੀ ਕਮੇਟੀ ਨੂੰ ਇੱਕ ਚਿੱਠੀ ਲਿਖੀ ਸੀ ਅੱਜ ਤੋਂ 1 ਸਾਲ ਪਹਿਲਾਂ, ਜੀ, ਕਿ ਜਥੇਦਾਰ ਅਕਾਲ ਤਖ਼ਤ ਸਾਹਿਬ ਨੇ ਜਿਹੜੇ ਆਦੇਸ਼ ਦਿੱਤੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਚੈਨਲ ਚਲਾਵੇ। ਜੀ। ਪਹਿਲੀ ਗੱਲ ਤਾਂ ਇਹ ਹੈ ਕਿ ਉਸ ਜਥੇਦਾਰ ਦੇ ਆਦੇਸ਼ ਤਾਂ 1 ਸਾਲ ਚ ਨਹੀਂ ਮੰਨੇ ਗਏ, ਤੇ ਮੌਜੂਦਾ ਰਘਵੀਰ ਸਿੰਘ ਦੇ ਜਥੇਦਾਰ ਦਾ ਆਦੇਸ਼ 1 ਘੰਟੇ ਚ ਮੰਨ ਲਿਆ। ਬਿਲਕੁਲ। ਕਿਉਂਕਿ ਉਹ PTC ਦੇ ਹੱਕ ਚ ਸੀ। ਤੇ ਗਿਆਨੀ ਹਰਪ੍ਰੀਤ ਸਿੰਘ ਜੀ ਕਹਿੰਦੇ ਸੀ ਵੀ ਸਾਰਿਆਂ ਨੂੰ ਮੌਕਾ ਦਿਓ ਜਾਂ ਸ਼੍ਰੋਮਣੀ ਕਮੇਟੀ ਆਪਣਾ ਚੈਨਲ ਚਲਾਵੇ। ਜੀ। ਤੇ ਜਿਹੜਾ ਸਰਬਸਾਂਝੀ ਗੱਲ ਕਰਦਾ ਸੀ ਉਹਦਾ 1 ਸਾਲ ਚ ਮਤਲਬ ਉਹਦੀ ਗੱਲ ਨਾ ਸੁਣੀ ਗਈ, ਤੇ ਜਿਹੜਾ PTC ਦੇ ਹੱਕ ਚ ਤਾਂ ਉਹਦੀ ਘੰਟਿਆਂ ਚ ਗੱਲ ਸੁਣ ਲਈ ਗਈ। ਜੀ। ਅਗਲੀ ਗੱਲ ਜਿਹੜੀ ਹੈ, ਮੈਂ ਸ਼੍ਰੋਮਣੀ ਕਮੇਟੀ ਨੂੰ ਕਿਹਾ ਸੀ ਵੀ ਤੁਸੀਂ ਆਪਣੇ ਦਰਬਾਰ ਸਾਹਿਬ ਦੇ ਅੰਦਰ 4 ਕੈਮਰੇ ਫਿੱਟ ਕਰੋ, 2 ਕੈਮਰੇ ਪਰਿਕਰਮਾ ਚ ਲਾਓ, 1 ਲੰਗਰ ਹਾਲ ਚ ਲਾਓ, ਤੇ ਤੁਸੀਂ 1 ਟੈਕਨੀਕਲ ਕਮਰਾ ਬਣਾਓ ਬਾਹਰਲੇ ਪਾਸੇ, ਜਿਹੜਾ ਵੀ ਕਨੈਕਸ਼ਨ ਮੰਗਦਾ ਉੱਥੋਂ ਉਹਨੂੰ ਕਨੈਕਸ਼ਨ ਦੇ ਦਿਓ। ਬਿਲਕੁਲ ਜੀ। ਆਪਣੇ ਹੱਥ ਵਿੱਚ ਤੁਸੀਂ 2 ਮੁਲਾਜ਼ਮ ਬਿਠਾ ਕੇ ਉੱਥੇ ਰੱਖੋ, ਸਕਰੀਨ ਦੇ ਉੱਤੇ ਜਿਹਦੀ ਤੁਹਾਨੂੰ ਗਲਤ ਐਡ ਲੱਗਦੀ ਹੈ ਉਹਨੂੰ ਉੱਥੇ ਬੰਦ ਕਰ ਦਿਓ। ਓਕੇ। ਤੇ ਜਦੋਂ ਤੁਸੀਂ ਅਲ ਜਜ਼ੀਰਾ ਦੇ ਉੱਤੇ PTC ਦੇ ਮਤਲਬ ਅਲ ਜਜ਼ੀਰਾ ਉੱਤੇ ਕੀਰਤਨ ਰਿਲੇ ਕਰਾਉਂਗੇ ਜਾਂ BBC ਲੰਡਨ ਦੇ ਉੱਤੇ ਕਰਾਉਂਗੇ, ਤੁਹਾਨੂੰ 1 ਫਾਇਦਾ ਹੋਏਗਾ ਜਿਹਦੀ ਬਹੁਤ ਵੱਡੀ ਜ਼ਰੂਰਤ ਹੈ। ਤੁਹਾਨੂੰ ਯਾਦ ਹੋਏਗਾ ਕਿ ਜਦੋਂ ਅਮਰੀਕਾ ਦੇ ਟਾਵਰਾਂ ਤੇ ਮਤਲਬ ਉਸਾਮਾ ਬਿਨ ਲਾਦਨ ਨੇ ਅਟੈਕ ਕੀਤਾ ਸੀ, ਜੀ, ਉਦੋਂ ਬਹੁਤ ਸਾਰੇ ਸਿੱਖਾਂ ਦਾ ਅਮਰੀਕਾ ਚ ਕਤਲ ਹੋ ਗਿਆ ਸੀ। ਜੀ। ਸਿਰਫ ਇਸੇ ਕਰਕੇ ਵੀ ਇਹਨਾਂ ਦੇ ਇਸੇ ਕਰਕੇ ਵੀ ਇਹ ਉੱਤੇ ਉਸਾਮਾ ਬਿਨ ਲਾਦਨ ਜਿਹੜੇ ਨੇ ਇੱਕੋ ਹੀ ਰੂਪ ਹੈ ਇਹਨਾਂ ਦਾ, ਕਿਉਂਕਿ ਉਹ ਸੰਤ ਜਰਨੈਲ ਸਿੰਘ ਦੀ ਦਸਤਾਰ ਦਿਖਾਉਂਦੇ ਸੀ ਉਸਾਮਾ ਬਿਨ ਲਾਦਨ ਵਾਂਗ ਬੰਨੀ ਹੋਈ। ਹੁਣ ਇਹ ਸਿੱਖੀ ਦੀ ਗੁਰਬਾਣੀ ਦੇ ਪ੍ਰਚਾਰ ਦੇ ਨਾਲ ਨਾਲ ਸਾਡੀ ਅਡਰੀ ਆਜ਼ਾਦ ਨਿਆਰੀ ਹਸਤੀ, ਸਾਡਾ ਵੱਖਰਾ ਸਰੂਪ, ਉਹਦਾ ਪ੍ਰਗਟਾਵਾ ਕੇਵਲ ਸਿੱਖ ਚੈਨਲਾਂ ਰਾਹੀਂ ਨਹੀਂ ਹੋ ਸਕਦਾ, ਕਿਉਂਕਿ ਸਿੱਖ ਤਾਂ ਮਤਲਬ ਸਿੱਖੀ ਦੇ ਚੈਨਲ ਵੇਖੀ ਜਾਂਦੇ ਨੇ, ਲੇਕਿਨ ਗੈਰ ਸਿੱਖ PTC ਚੈਨਲ ਨਹੀਂ ਵੇਖਦੇ। ਜੇ ਅਸੀਂ BBC ਲੰਡਨ ਦੇ ਰਾਹੀਂ ਜਾਂ ਅਲ ਜਜ਼ੀਰਾ ਰਾਹੀਂ ਗੁਰਬਾਣੀ ਦਾ ਕੀਰਤਨ ਰਿਲੇ ਕਰਾਂਗੇ ਤਾਂ ਸਾਡਾ ਸਿੱਖੀ ਸਰੂਪ ਜਿਹੜਾ ਹੈ ਉਹ ਦੁਨੀਆ ਨੂੰ ਪਤਾ ਲੱਗੇਗਾ ਕਿ ਸਿੱਖ ਕਿਹੋ ਜਿਹੇ ਨੇ। ਜਿਹੜੇ ਛੋਟੇ ਚੈਨਲ ਦੇ ਨੇ ਨਾ, ਉਹਨਾਂ ਦੇ ਵੀ ਆਪੋ ਆਪਣੀ ਆਡੀਅੰਸ ਤੇ ਹੈਗੀ ਆ ਨਾ ਜੀ। ਮੈਂ ਕਹਿੰਦਾ ਹਰ ਕਿਸੇ ਨੂੰ ਸ਼ਰਤਾਂ ਦੇ ਆਧਾਰ ਦੇ ਉੱਪਰ ਇਹ ਮੌਕਾ ਦੇ ਦੇਣਾ ਚਾਹੀਦਾ। ਹਰ ਕੋਈ ਆਪੋ ਆਪਣੀ ਜ਼ਿੰਮੇਵਾਰੀ ਨਾਲ, ਲੋਕਾਂ ਦਾ ਪਤਾ ਲੱਗ ਜਾਏਗਾ ਵੀ ਆਪਣੀ ਜ਼ਿੰਮੇਵਾਰੀ ਦੇ ਪ੍ਰਤੀ ਕਿੰਨੇ ਕੁ ਸੁਹਿਰਦੇ ਨੇ। ਮੱਖੂ ਸਾਹਿਬ, ਗੱਲਾਂ ਕੱਲਾ ਕੀਰਤਨ ਕੀਰਤਨ ਸਰਵਣ ਕਰਨ ਦਾ ਮਸਲਾ ਨਹੀਂ ਜਾਂ ਕੀਰਤਨ ਦੇ ਰਿਲੇ ਦਾ ਮਸਲਾ ਨਹੀਂ, ਮਸਲਾ ਸਾਡੇ ਸਰੂਪ ਦਾ ਵੀ ਹੈ, ਸਾਡੇ ਸਿਧਾਂਤਾਂ ਦੀ ਆ, ਪਰੰਪਰਾਵਾਂ ਦਾ, ਸਾਡੀ ਮਰਿਆਦਾ ਦਾ, ਦੁਨੀਆ ਵਿੱਚ ਸਾਡੀ ਅਡਰੀ ਆਜ਼ਾਦ ਤੇ ਨਿਆਰੀ ਹਸਤੀ ਦਾ। ਉਹ ਗੈਰ ਸਿੱਖ ਚੈਨਲਾਂ ਉੱਤੇ ਜ਼ਿਆਦਾ ਪਤਾ ਲੱਗੇਗਾ, ਕਿਉਂਕਿ ਅਸੀਂ ਦੱਸਣਾ ਤਾਂ ਗੈਰ ਸਿੱਖਾਂ ਨੂੰ ਤਾਂ ਪਤਾ ਹੀ ਹੈ ਵੀ ਸਿੱਖ ਕਿਹੋ ਜਿਹੇ ਨੇ। ਜੇ ਅਲ ਜਜ਼ੀਰਾ ਦੇ ਸਰੋਤੇ ਜਿਹੜੇ ਨੇ ਜਾਂ BBC ਲੰਡਨ ਦੇ ਸਰੋਤੇ ਨੇ, ਉਹ ਦਰਬਾਰ ਸਾਹਿਬ ਦੇਖਣਗੇ, ਅਕਾਲ ਤਖ਼ਤ ਸਾਹਿਬ ਦੇਖਣਗੇ,
ਹਰਿਮੰਦਰ ਸਾਹਿਬ ਕੀਰਤ ਮਹਾਰਾਜ ਦਾ ਸਰੂਪ ਕਿਵੇਂ ਲੈ ਕੇ ਜਾਂਦੇ ਹਾਂ, ਕਿਵੇਂ ਸੁਖਾਸਨ ਕਰਦੇ ਹਾਂ, ਕਿਵੇਂ ਪ੍ਰਕਾਸ਼ ਕਰਦੇ ਹਾਂ, ਜੀ ਕਿਵੇਂ ਸਾਡੇ ਰਾਗੀ ਕੀਰਤਨ ਕਰਦੇ ਨੇ, ਕਿਵੇਂ ਲੰਗਰ ਪੱਕਦਾ, ਕਿਵੇਂ ਲੰਗਰ ਦੁਨੀਆ ਛਕਦੀ ਹੈ, ਇਹ ਸਾਰਾ ਕੁਝ ਜਦੋਂ ਆਲਤ ਇਹਦੇ ਪੀਰਾਂ ਪਿੱਛੇ ਦੇ ਉੱਤੇ ਮਨੋਰਥ ਕੀ ਹੈ, ਕਿਹੜੇ ਗੁਰੂ ਸਾਹਿਬਾਨ ਜੀ ਨੇ ਪਰੰਪਰਾ ਤਾਂ ਕਿਉਂ ਚਲਾਈ, ਹੈ ਨਾ? ਹਾਂਜੀ ਬਿਲਕੁਲ, ਬਹੁਤ ਵੱਡੇ ਸਵਾਲ ਜਿਹੜੇ ਲੋਕਾਂ ਦੇ ਮਨਾਂ 'ਚ ਨੇ। ਹਾਂਜੀ ਮੈਂ ਇਹ ਸਮਝਦਾ ਕਿ ਬਦਕਿਸਮਤ ਇਹ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਵਪਾਰੀ ਆਦਮੀ ਹੈ, ਉਹ ਹਰ ਗੱਲ ਨੂੰ ਵਪਾਰਕ ਤਰੀਕੇ ਨਾਲ ਹੀ ਮਤਲਬ ਕਰਨ ਦਾ ਯਤਨ ਕਰਦਾ। ਮੈਨੂੰ ਪੰਜਾਬ ਦੇ ਇੱਕ ਵੱਡੇ ਵੱਡੇ ਪੁਲਿਸ ਅਫਸਰ ਨੇ ਇੱਕ ਸ਼ਬਦ ਕਹੇ ਥੋੜੇ ਦਿਨ ਪਹਿਲਾਂ, ਉਹ ਹਿੰਦੂ ਹੈ, ਮੈਨੂੰ ਉਹ ਕਹਿੰਦਾ ਜੀ ਐਡੀ ਹਿਸਟੋਰੀਕਲ ਪਾਰਟੀ ਸ਼੍ਰੋਮਣੀ ਅਕਾਲੀ ਦਲ, ਅੱਜ ਇਹਨੂੰ ਇੱਕ ਬੰਦਾ ਨੀ ਲੱਭਦਾ ਕਿ ਜਿਹਨੂੰ ਇਹ ਪ੍ਰਧਾਨ ਬਣਾ ਸਕਣ। ਇੱਕ ਹਿੰਦੂ ਦੇ ਸ਼ਬਦ ਨੇ ਪੁਲਿਸ ਅਫਸਰ ਦੇ ਨੰਬਰ ਦੋ ਤੇ। ਦੂਜੀ ਗੱਲ ਉਹਨੇ ਇੱਕ ਹੋਰ ਕਹੀ ਜਿਹੜੀ ਮੈਨੂੰ ਬੜੀ ਮਤਲਬ ਉਹ ਲੱਗੀ, ਉਹ ਕਹਿੰਦਾ ਜੀ ਜਿੱਡਾ ਵੱਡਾ ਕਰਪਟ ਇਹ ਬੰਦਾ, ਐਡਾ ਵੱਡਾ ਕਰਪਟ ਪੰਜਾਬ ਦੀ ਸਰਜਮੀਨ ਤੇ ਕੋਈ ਬੰਦਾ ਹੀ ਨਹੀਂ। ਓਹੋ ਹੋ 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 ਇਸ ਕਰਕੇ ਮੈਨੂੰ ਲੱਗਦਾ ਕਿ ਕਿਸੇ ਕੀਮਤ ਤੇ ਨਾ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਜਿਉਣ ਦੇਵੇ, ਨਾ ਇਹ ਅਕਾਲ ਤਖ਼ਤ ਦੀ ਸਰਬਉੱਚਤਾ ਕਾਇਮ ਰੱਖਣ ਦੇਵੇ, ਨਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੱਡਰੀ ਆਜ਼ਾਦ ਤੇ ਨਿਆਰੀ ਹਸਤੀ ਕਾਇਮ ਰੱਖ ਸਕੇ। ਇਹ ਸਾਰੀਆਂ ਪੰਥਕ ਸੰਸਥਾਵਾਂ ਨੂੰ ਆਪਣੇ ਵਪਾਰਕ ਢੰਗ ਨਾਲ ਵਰਤਣ ਦਾ ਯਤਨ ਕਰਦਾ। ਨਹੀਂ ਪਰ ਇਸ ਤਰੀਕੇ ਦੇ ਨਾਲ ਤੇ ਫਿਰ ਸਾਡੀਆਂ ਜਿਹੜੀਆਂ ਦੇਖੋ ਸ਼੍ਰੋਮਣੀ ਅਕਾਲੀ ਦਲ ਦੀ ਜੇ ਆਪਾਂ ਗੱਲ ਕਰੀਏ, ਵੱਖਰੀ ਗੱਲ ਹੈ ਕਿ ਕਬਜ਼ਾ ਇੱਕ ਫੈਮਿਲੀ ਦਾ ਹੋ ਗਿਆ, ਪਰ ਇਹ ਬੜੇ ਸੰਘਰਸ਼ ਦੇ ਵਿੱਚੋਂ ਸਾਡੀ ਆਪਣੀ ਇੱਕ ਪਾਰਟੀ, ਖੇਤਰੀ ਪਾਰਟੀ, ਸਿੱਖੀ ਅਸੂਲਾਂ ਦੀ ਰਖਵਾਲੀ ਪਾਰਟੀ ਬਣੀ ਸੀ, ਹੁਣ ਇਹ ਹਾਸ਼ੀਏ ਦੇ ਵਿੱਚ ਆ ਗਈ। ਇਸ ਤੋਂ ਬਾਅਦ ਗੱਲ ਕਰੀਏ SCPC ਦੀ, SCPC ਦੇ ਇਲੈਕਸ਼ਨ ਨਹੀਂ ਹੋ ਰਹੇ ਔਰ ਇਸ ਤੋਂ ਬਾਅਦ ਸਰਕਾਰ ਦੀ ਦਖਲ ਅੰਦਾਜ਼ੀ ਵੀ ਇਹਨਾਂ ਦੀਆਂ ਗਲਤੀਆਂ ਦੇ ਕਰਕੇ ਹੋਣ ਲੱਗ ਪਈ, ਇਸ ਹਿਸਾਬ ਨਾਲ ਤੇ ਫਿਰ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ ਉਹ ਵੀ ਸ਼ੱਕੀ ਜੀਆਂ ਹੋ ਜਾਣਗੀਆਂ। ਸਾਡੀਆਂ ਜਿਹੜੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਸੰਸਥਾਵਾਂ ਤਿਆਰ ਹੋਈਆਂ ਸੀ, ਉਹ ਫਿਰ ਕਿਤੇ ਨਾ ਕਿਤੇ ਮੁੱਕਣ ਦੀ ਕਗਾਰ ਦੇ ਉੱਪਰ ਆ ਜਾਣਗੀਆਂ ਜੀ। ਦੇਖੋ ਮਤਲਬ ਮਖੂ ਸਾਹਿਬ, ਮੈਂ ਤੁਹਾਨੂੰ ਇੱਕ ਘਟਨਾ ਯਾਦ ਕਰਾਉਣਾ। ਪਹਿਲੀ ਗੱਲ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸਾਹਿਬ ਦੇ ਹੁੰਦਿਆਂ, ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਅਕਾਲ ਤਖ਼ਤ ਸਾਹਿਬ ਦੇ ਹੁੰਦਿਆਂ, ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦਾ ਪ੍ਰਧਾਨ ਮੈਂਬਰ ਪਾਰਲੀਮੈਂਟ, ਉਹਦੀ ਧਰਮ ਪਤਨੀ ਪਾਰਲੀਮੈਂਟ ਦੀ ਮੈਂਬਰ, ਇਹਨਾਂ ਦੇ ਹੁੰਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਟੁਕੜੇ ਹੋ ਜਾਣ, ਹਰਿਆਣਾ ਵੱਖਰੀ ਹੋ ਜੇ ਤੇ ਸ਼੍ਰੋਮਣੀ ਕਮੇਟੀ ਪੰਜਾਬ ਵੱਖਰੀ, ਇਹ ਸਾਡੀ ਪੰਥਕ ਸ਼ਕਤੀ ਹੈ ਜਿਹੜੀ ਇਹਨੂੰ ਤੋੜਨ ਦੇ ਮਨਸੂਬੇ ਨੇ ਬਹੁਤ, ਮਤਲਬ ਜਿਹੜੀ ਪੰਥ ਵਿਰੋਧੀ ਸ਼ਕਤੀਆਂ ਦੇ, ਇਹਨਾਂ ਇੱਕ ਵਿੱਚੋਂ ਵੀ ਕਿਸੇ ਨੇ ਸੰਘਰਸ਼ ਕਰਨ ਦਾ ਯਤਨ ਨਹੀਂ ਕੀਤਾ, ਮਰਨ ਮਿਟਣ ਦਾ ਯਤਨ ਨਹੀਂ ਕੀਤਾ। ਮੈਂ ਤੁਹਾਨੂੰ ਇੱਕ ਘਟਨਾ ਦੱਸਦਾ, ਜਦੋਂ ਮਿਸਿਜ ਇੰਦਰਾ ਗਾਂਧੀ ਦੇਸ਼ ਦੀ ਪ੍ਰਾਈਮ ਮਿਨਿਸਟਰ ਸੀ, ਉਹਨੇ ਇੱਕ ਸਰਕੂਲਰ ਜਾਰੀ ਕੀਤਾ ਸੀ ਕਿ ਅੱਜ ਤੋਂ ਬਾਅਦ ਗੁਰਦੁਆਰਿਆਂ ਦੀ ਆਮਦਨ ਤੇ ਟੈਕਸ ਲੱਗੇਗਾ, 15 ਏਕੜ ਤੋਂ ਵੱਧ ਜ਼ਮੀਨ ਨਹੀਂ ਰੱਖ ਸਕੇਗੀ ਮਤਲਬ ਸ਼੍ਰੋਮਣੀ ਕਮੇਟੀ ਤੇ ਇੱਕ ਗੁਰਦੁਆਰਾ, ਤੇ ਪਾਕਿਸਤਾਨ ਦੇ ਵਿੱਚ ਮਤਲਬ ਸ਼ਰਧਾਲੂ ਪਾਕ ਜਥਾ ਲੈ ਕੇ ਨਹੀਂ ਜਾ ਸਕਣਗੇ। ਟੌੜਾ ਸਾਹਿਬ ਸ਼੍ਰੋਮਣੀ ਕਮੇਟੀ ਦੇ ਪ੍ਰੈਜ਼ੀਡੈਂਟ ਸੀ, ਉਹਨਾਂ ਨੇ ਮੰਜੀ ਸਾਹਿਬ ਦੀਵਾਨ ਹਾਲ ਬਿਸ਼ਪ ਸਿੰਘ ਕਨਵੈਨਸ਼ਨ ਸੱਦੀ, ਉਹਨਾਂ ਨੇ ਉੱਥੇ ਐਲਾਨ ਕੀਤਾ, ਸਾਰਿਆਂ ਨੇ ਭਾਸ਼ਣ ਕੀਤੇ, ਅਖੀਰ ਚ ਬੋਲੇ ਉਹ ਕਹਿੰਦੇ ਵੀ ਜੇ ਸਰਕਾਰ ਨੇ ਆਪਣਾ ਫੈਸਲਾ ਵਾਪਸ ਨਾ ਲਿਆ ਮੈਂ ਮੁਕਤੀ ਬਹਿਨੀ ਬਣਾਉ ਤੇ ਮੈਂ ਸਰਕਾਰ ਦੇ ਖਿਲਾਫ ਜੰਗ ਲੜੂੰਗਾ। ਉਹ 15 ਦਿਨਾਂ ਬਾਅਦ ਸਰਕਾਰ ਨੇ ਆਪਣਾ ਫੈਸਲਾ ਵਿਡਰਾ ਕੀਤਾ ਸੀ। ਜਦੋਂ ਹਰਿਆਣਾ ਕਮੇਟੀ ਬਣੀ, ਮੈਂ ਮਤਲਬ ਤੇਜਾ ਸਿੰਘ ਸਮੁੰਦਰੀ ਹਾਲ ਦੇ ਮਤਲਬ ਜਿਹੜਾ ਜਨਰਲ ਅਜਲਾਸ ਸੱਦਿਆ ਹੋਇਆ ਸੀ ਉਹਦੇ ਵਿੱਚ ਮੈਂ ਖੜ ਕੇ ਕਿਹਾ ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ, ਮੈਂ ਕਿਹਾ ਜੀ ਇਹ ਸ਼੍ਰੋਮਣੀ ਕਮੇਟੀ ਦਾ ਮਸਲਾ ਨੀ ਕੱਲਾ, ਇਹ ਪੂਰੇ ਪੰਥ ਦਾ ਮਸਲਾ ਹੈ। ਖਾਲਸਾ ਪੰਥ ਨੇ ਸ਼੍ਰੋਮਣੀ ਕਮੇਟੀ 1 ਸਾਲ ਤੋਂ ਲੈ ਕੇ 10 ਸਾਲ ਤੱਕ ਕੈਦ ਕੱਟ ਕੇ ਬਣਾਈ, 16 ਲੱਖ ਰੁਪਇਆ ਜੁਰਮਾਨਾ ਭਰਿਆ ਤੇ ਜ਼ਮੀਨਾਂ ਕੁਰਕ ਕਰਾਈਆਂ ਤਾਂ ਸ਼੍ਰੋਮਣੀ ਕਮੇਟੀ ਬਣੀ ਹੈ। ਇਸ ਕਰਕੇ ਮੇਰੀ ਬੇਨਤੀ ਹੈ ਤੁਸੀਂ ਬਿਸ਼ਪ ਸਿੱਖ ਕਨਵੈਨਸ਼ਨ ਸੱਦੋ, ਮੰਜੀ ਸਾਹਿਬ ਦੀਵਾਨ ਹਾਲ ਵਿੱਚ ਦੁਨੀਆ ਭਰ ਦਾ ਸਿੱਖ ਸੱਦੋ, ਤੁਸੀਂ ਸਰਕਾਰ ਨੂੰ ਚੇਤਾਵਨੀ ਦਿਓ ਵੀ ਜੇ ਸਾਡੀਆਂ ਸੰਸਥਾਵਾਂ ਤੋੜੋਗੇ ਫਿਰ ਅਸੀਂ ਦੇਖਾਂਗੇ ਅਸੀਂ ਦੇਸ਼ ਨਾਲ ਰਹਿਣਾ ਕਿ ਨਹੀਂ ਰਹਿਣਾ, ਅਸੀਂ ਵੀ ਸੋਚਾਂਗੇ। ਜੀ ਬਿਲਕੁਲ, ਤੁਸੀਂ ਵੀ ਚੇਤਾਵਨੀ ਦਿਓ। ਲੇਕਿਨ ਮੇਰੀ ਮੇਰੀ ਹਮਾਇਤ ਇੱਕ ਬੰਦੇ ਨੇ ਕੀਤੀ, ਗੁਰਪ੍ਰੀਤ ਝੱਬਰ ਨੇ, ਬਾਕੀ ਕਿਸੇ ਨੇ ਨੀ ਕੀਤੀ, ਬਾਕੀ ਸਾਰੇ ਮੁਰਦਿਆਂ ਵਾਂਗੂ ਮਤਲਬ ਬੈਠੇ ਰਹੇ। ਇਹ ਵਪਾਰਕ ਮਤਲਬ ਸਿਸਟਮ ਚੱਲ ਗਿਆ, ਇਸ ਕਰਕੇ ਮੈਂ ਸਮਝਦਾ ਵੀ ਧਰਮ ਦਾ ਵਪਾਰ ਵੀ ਸ਼ੁਰੂ ਹੈ, ਰਾਜਨੀਤੀ ਦਾ ਵਪਾਰ ਵੀ ਸ਼ੁਰੂ ਹੈ। ਨਹੀਂ ਇਹ ਤਾਂ ਗੱਲ ਠੀਕ ਹੈ, ਪਰ ਸਵਾਲ ਇਹ ਹੈ ਵੀ ਪਿਛਲੇ ਦਿਨਾਂ ਦੇ ਵਿੱਚ ਜੇ ਚਾਵਲਾ ਦੀ ਗੱਲ ਕਰੀਏ, SGPC ਮੈਂਬਰ ਚਾਵਲਾ ਨੇ ਸ਼ਰੇਆਮ ਸਿੱਖ ਰਹਿਤ ਮਰਿਆਦਾ ਨੂੰ ਕਿਸ ਤਰੀਕੇ ਨਾਲ ਖੰਡਨ ਕੀਤਾ, ਹੈ ਨਾ? ਇਹ ਤੇ ਕੋਈ ਇਜਲਾਸ ਨਹੀਂ ਸੱਦਿਆ ਗਿਆ, ਕੋਈ ਇਹ ਤੇ ਕਮੈਂਟ ਨਹੀਂ SGPC ਵੱਲੋਂ ਕੱਸਿਆ ਗਿਆ,
ਮੈਨੂੰ ਸਮਝ ਨਹੀਂ ਆ ਰਹੀ ਵੀ ਇਹ ਆਪਸ ਦੇ ਵਿੱਚ ਹੀ ਆਪਣੀ ਸੰਸਥਾ ਨੂੰ ਮਲੀਆ ਮੇਟ ਕਰਨ ਤੇ ਕਿਉਂ ਰਲੇ ਹੋਏ ਨੇ, ਮਗਰ ਕੋਈ ਕਰਵਾ ਰਿਹਾ ਹੈ ਜਾਂ ਇਹ ਬੇਧਿਆਨੀ ਦੇ ਵਿੱਚ ਇਹ ਕੰਮ ਕਰਦੇ ਪਏ ਨੇ? ਦੇਖੋ ਜਾਣ ਬੁੱਝ ਕੇ ਕਰਦੇ ਨੇ। ਮੈਂ ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ ਟੈਲੀਫੋਨ ਕਰਕੇ ਕਿਹਾ, ਮੈਂ ਕਿਹਾ ਜੀ ਅਮਰਜੀਤ ਸਿੰਘ ਚਾਵਲਾ ਸਾਹਿਬ ਦੀ ਡਿਊਟੀ ਬਣਦੀ ਹੈ ਮਤਲਬ ਸਿੱਖ ਰਹਿਤ ਮਰਿਆਦਾ ਦੀ ਪਹਿਰੇਦਾਰੀ ਕਰਨੀ, ਕਿਉਂਕਿ ਉਹ ਸ਼੍ਰੋਮਣੀ ਕਮੇਟੀ ਦਾ ਮੈਂਬਰ ਹੈ, ਜਨਰਲ ਸਕੱਤਰ ਵੀ ਰਿਹਾ, ਤੇ ਅਕਾਲ ਤਖ਼ਤ ਸਾਹਿਬ ਦੀ ਰਹਿਤ ਮਰਿਆਦਾ ਉਹਦੀ ਪਹਿਰੇਦਾਰੀ ਪ੍ਰਚਾਰ ਪ੍ਰਸਾਰ ਸ਼੍ਰੋਮਣੀ ਕਮੇਟੀ ਨੇ ਕਰਨਾ। ਜੇ ਸ਼੍ਰੋਮਣੀ ਕਮੇਟੀ ਦਾ ਮੈਂਬਰ ਇਹ ਕਹੇ ਕਿ ਜੀ ਇਹ ਸਿੱਖ ਰਹਿਤ ਮਰਿਆਦਾ ਨਹੀਂ, ਇਹ ਤਾਂ ਇੱਕ ਖਰੜਾ ਹੈ, ਜੀ ਤੇ ਮੈਂ ਕਿਹਾ ਜੀ ਇਸ ਤੋਂ ਮਾੜੀ ਗੱਲ ਹੋਰ ਕੀ ਹੋ ਸਕਦੀ ਹੈ। ਪ੍ਰਧਾਨ ਜੀ ਦਾ ਜਵਾਬ ਸੀ ਧਾਮੀ ਸਾਹਿਬ ਦਾ, ਕਹਿੰਦੇ ਮੈਂ ਤਾਂ ਜੀ ਇੰਦੌਰ ਗਿਆ ਵਾ, ਮੈਂ ਆ ਕੇ ਦੇਖਦਾ। ਮੁੜਿਆ ਇਹ ਮੁੜ ਕੇ ਆ ਕੇ ਉਹਨਾਂ ਨੇ ਇੱਕ ਵਾਰ ਵੀ ਕੋਈ ਸਟੇਟਮੈਂਟ ਨਹੀਂ ਦਿੱਤੀ ਇਸ ਗੱਲ ਲਈ ਸਪਸ਼ਟ। ਪਿਛਲੇ ਦਿਨਾਂ ਵਿੱਚ ਡੀਐਸਪੀ ਸੇਖੋਂ ਨੇ ਵੀ ਬਹੁਤ ਇਲਜ਼ਾਮ ਲਾਇਆ ਸੀ ਜਿਹੜਾ ਮੇਰੇ ਖਿਆਲ ਦੇ ਵਿੱਚ ਨਾ ਇੱਥੇ ਬੋਲਿਆ ਜਾ ਸਕਦਾ ਆ ਨਾ ਦੱਸਿਆ ਜਾ ਸਕਦਾ ਆ, ਇਹੋ ਜਿਹੀਆਂ ਗੱਲਾਂ ਨਿਕਲ ਕੇ ਆਇਆ ਸੀ, ਉਹਦਾ ਵੀ ਕੋਈ ਰਿਪਲਾਈ ਸਹੀ ਤਰੀਕੇ ਨਾਲ ਸਾਹਮਣੇ ਨਹੀਂ ਆਇਆ। ਦੇਖੋ ਇਹਨਾਂ ਗੱਲਾਂ ਦਾ ਨੋਟਿਸ ਲੈਣਾ ਚਾਹੀਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰੈਜ਼ੀਡੈਂਟ ਸਾਹਿਬ ਨੂੰ। ਜੀ ਪ੍ਰਧਾਨ ਦੀ ਡਿਊਟੀ ਬਣਦੀ ਹੈ, ਉਹ ਮੈਂਬਰ ਸਾਹਿਬਾਨ ਨੂੰ ਜੇ ਕਿਸੇ ਮੈਂਬਰ ਨੇ ਗਲਤ ਸਟੇਟਮੈਂਟ ਦਿੱਤੀ ਹੈ ਤਾਂ ਉਹ ਉਹਦਾ ਨੋਟਿਸ ਲਵੇ। ਪ੍ਰਧਾਨ ਦੀ ਡਿਊਟੀ ਬਣਦੀ ਹੈ, ਅਕਾਲ ਤਖ਼ਤ ਦੀ ਡਿਊਟੀ ਬਣਦੀ ਸੀ, ਅਕਾਲ ਤਖ਼ਤ ਉਹਦਾ ਨੋਟਿਸ ਲਵੇ। ਜੀ ਤੇ ਜਿਹੜੇ ਬਾਦਲ ਦੇ ਵਿਰੋਧੀ ਲੋਕ ਨੇ ਉਹਨਾਂ ਦਾ ਨੋਟਿਸ ਤਾਂ ਇਹ ਇੱਕ ਮਿੰਟ ਚ ਲੈ ਲੈਂਦੇ ਨੇ, ਲੇਕਿਨ ਉਹਨਾਂ ਨੂੰ ਇੱਕ ਮਿੰਟ ਚ ਅਕਾਲ ਤਖ਼ਤ ਤੇ ਤਲਬ ਕਰ ਲੈਂਦੇ ਨੇ, ਉਹਨਾਂ ਦੇ ਖਿਲਾਫ਼ ਜੁਡੀਸ਼ੀਅਲ ਕਮਿਸ਼ਨ ਚ ਵੀ ਕੇਸ ਕਰਦੇ ਨੇ, ਤੇ ਜਿਹੜੇ ਇਹਨਾਂ ਨਾਲ ਮੈਂਬਰ ਤੁਰੇ ਫਿਰਦੇ ਨੇ ਜੋ ਮਰਜ਼ੀ ਕਰਨ ਉਹਨਾਂ ਦੇ ਖਿਲਾਫ਼ ਕੋਈ ਕਾਰਵਾਈ ਕਰਨ ਦਾ ਯਤਨ ਨਹੀਂ ਕਰਦਾ। ਜੀ ਤੇ ਮੈਂ ਸਮਝਦਾ ਇਹੀ ਕਾਰਨ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਸਿੱਖ ਸੰਗਤ ਦਾ ਭਰੋਸਾ ਉੱਠ ਰਿਹਾ ਦਿਨ ਪ੍ਰਤੀ ਦਿਨ, ਜੋ ਚਿੰਤਾਜਨਕ ਗੱਲ ਹੈ ਜਿਹਦੀ ਚਿੰਤਾ ਕਰਨੀ ਚਾਹੀਦੀ ਹੈ। ਜੀ ਪਰ ਹੁਣ ਸਵਾਲ ਪੈਦਾ ਹੋ ਗਿਆ ਵੀ ਤੁਹਾਡੇ ਵਰਗੇ ਸ਼ਖਸ ਵਿੱਚ ਬੈਠੇ ਨੇ, ਹੁਣ ਚੈਨਲ ਦਾ ਕੀ ਬਣੇਗਾ? ਐਸਜੀਪੀਸੀ ਆਪਣਾ ਚੈਨਲ ਸਥਾਪਿਤ ਹੋਣ ਤੱਕ, ਸੈਟੇਲਾਈਟ ਚੈਨਲ ਸਥਾਪਿਤ ਹੋਣ ਤੱਕ ਪੀਟੀਸੀ ਨੂੰ ਅਪੀਲ ਕੀਤੀ ਜਾਂਦੀ ਹੈ ਵੀ ਉਹ ਨਿਰਵਿਘਨ ਗੁਰਬਾਣੀ ਦਾ ਪ੍ਰਸਾਰਣ ਚਲਾਉਣ। ਇਹਦਾ ਮਤਲਬ ਹੁਣ ਸੁਖਬੀਰ ਬਾਦਲ ਨੂੰ ਅਪੀਲਾਂ ਕਰੇਗੀ ਐਸਜੀਪੀਸੀ, ਫਿਰ ਉਹਦਾ ਉੱਤੇ ਲੱਤ ਵੀ ਉੱਤੇ ਰੱਖੇਗੀ, ਤੇ ਸਥਾਪਿਤ ਹੋਣ ਤੱਕ ਸਥਾਪਿਤ ਨਾ ਹੋਵੇ ਇਹਨਾਂ ਦਾ 20 ਸਾਲ, ਤੇ ਸਥਾਪਿਤ ਕਰਨ ਦੀ ਇਹਨਾਂ ਦੀ ਨੀਅਤ ਵੀ ਖਹਿਨੇਗੀ। ਇਹ ਤੇ ਫਿਰ ਉਹ ਖਾਣ ਬਣ ਗਿਆ ਨਾ, ਉਹ ਜਿਵੇਂ ਆਮ ਕਰਕੇ ਲੋਕ ਕਹਿੰਦੇ ਹੁੰਦੇ, ਕਹਿੰਦੇ ਉਹ ਦਿਨ ਡੁੱਬਾ ਜਦ ਘੋੜੀ ਚੜਿਆ ਕੁੱਬਾ, ਤੇ ਫਿਰ ਬਣੂ ਕੀ ਜੀ? ਦੇਖੋ ਇਹ ਤਾਂ ਗੱਲ ਸਾਰੀ ਦੁਨੀਆਂ ਨੂੰ ਪਹਿਲਾਂ ਹੀ ਪਤਾ ਸੀ, ਜਦੋਂ ਅਕਾਲ ਤਖ਼ਤ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਨੇ ਬਿਆਨ ਦੇ ਕੇ ਆਦੇਸ਼ ਦਿੱਤੇ ਸ਼੍ਰੋਮਣੀ ਕਮੇਟੀ ਨੂੰ ਕਿ ਤੁਸੀਂ ਆਪਣਾ ਚੈਨਲ ਚਲਾਓ। ਜਿਹੜੀ ਸ਼੍ਰੋਮਣੀ ਕਮੇਟੀ 1 ਸਾਲ ਚ ਨਹੀਂ ਚਲਾ ਸਕੀ, ਉਹ 3 ਮਹੀਨੇ ਚ ਕਿਵੇਂ ਚਲਾਏਗੀ, ਕਿਉਂਕਿ ਉਹਨੂੰ ਚਲਾਉਣਾ ਹੀ ਨਹੀਂ ਦਿੰਦਾ। ਸੁਖਬੀਰ ਸਿੰਘ ਬਾਦਲ ਕਿਸੇ ਕੀਮਤ ਦੇ ਉੱਤੇ ਪੀਟੀਸੀ ਚੈਨਲ ਜਿਹੜਾ ਹੈ ਉਹਦੇ ਤੋਂ ਕੀਰਤਨ ਰਲੇ ਆਲਾ ਮਤਲਬ ਬੰਦ ਨਹੀਂ ਕਰਨਾ ਚਾਹੁੰਦਾ ਕੋਈ। ਮੈਂ ਜਿਵੇਂ ਪਹਿਲਾਂ ਦੱਸਿਆ ਵੀ ਝਗੜਾ ਤਾਂ ਇਹਨਾਂ ਦੀਆਂ ਗਲਤੀਆਂ ਦਾ, ਇਹਨਾਂ ਦੀਆਂ ਗਲਤੀਆਂ ਦੀ ਸਜ਼ਾ ਅਕਾਲ ਤਖ਼ਤ ਵੀ ਭੁਗਤਦਾ, ਸ਼੍ਰੋਮਣੀ ਕਮੇਟੀ ਵੀ ਭੁਗਤੀ, ਅਕਾਲੀ ਦਲ ਨੇ ਵੀ ਭੁਗਤ ਲੀਆਂ। ਜੀ ਤੇ ਮੈਂ ਕਿਸੇ ਨੇ ਇਹ ਤਾਂ ਕਿਹਾ ਨੀ ਵੀ ਕਿ ਪੀਟੀਸੀ ਨਾ ਚਲਾਵੇ, ਹਰ ਇੱਕ ਨੇ ਕਿਹਾ ਵੀ ਪੀਟੀਸੀ ਵੀ ਚਲਾਵੇ, ਬਾਕੀ ਵੀ ਚਲਾਉਣ, ਹੋਰ ਬਾਕੀ ਵੀ ਚਲਾਉਣ। ਲੇਕਿਨ ਇਹ ਜਿੱਦ ਕਿਉਂ ਕਰਦੇ ਨੇ ਇਸ ਗੱਲ ਦੇ ਉੱਤੇ ਕਿ ਕੱਲਾ ਪੀਟੀਸੀ ਦੀ ਮਾਲਕੀ ਹੈ ਜੀ, ਕੱਲੀ ਪੀਟੀਸੀ ਚਲਾਏਗਾ? ਫਿਰ ਤਾਂ ਦਰਬਾਰ ਸਾਹਿਬ ਇਹ ਨਾਂ ਲਵਾ ਦੋ ਮਤਲਬ ਬਾਦ ਪ੍ਰਕਾਸ਼ ਸਿੰਘ ਬਾਦਲ ਦੇ ਟੱਬਰ ਦੇ ਨਾਲ, ਫਿਰ ਤਾਂ ਇਹੀ ਹਾਲ ਹੈ, ਫਿਰ ਹੋਰ ਕੀ ਹਾਲ ਹੈ ਜੀ। ਜੀ ਸ਼੍ਰੋਮਣੀ ਕਮੇਟੀ ਦਾ ਪ੍ਰੈਜ਼ੀਡੈਂਟ ਹਰਜਿੰਦਰ ਸਿੰਘ ਧਾਮੀ ਤੇ ਉਹ ਹਾਊਸ ਚ ਕਹਿ ਰਿਹਾ ਵੀ ਅਸੀਂ ਮਤਲਬ ਬਹੁਤ ਛੇਤੀ ਚੈਨਲ ਚਲਾ ਦਾਂਗੇ। ਪਹਿਲੀ ਗੱਲ ਤਾਂ ਇੱਥੇ ਦੁਨੀਆਂ ਭਰ ਵਿੱਚ ਕੱਲਾ ਕੱਲਾ ਵਿਅਕਤੀ ਚੈਨਲ ਚਲਾਈ ਬੈਠਾ, ਤੇ ਇੱਕ ਐਡੀ ਵੱਡੀ ਸੰਸਥਾ ਤੇ ਮਤਲਬ ਇੱਕ ਚੈਨਲ ਹੀ ਚਲਾਇਆ ਜਾ ਸਕਦਾ? ਅੱਜ ਮੈਂ ਬੜਾ ਹੱਸ ਰਿਹਾ ਸਾਂ, ਯੂਟਿਊਬ ਚੈਨਲ ਸ਼ੁਰੂ ਹੋਣ ਦੇ ਵਿੱਚ ਤੇ ਸ਼ੁਕਰਾਨਾ ਕੀਰਤਨ ਹੋ ਰਿਹਾ ਹੈ ਨਾ ਜੀ। ਚਲੋ ਸ਼ੁਕਰਾਨਾ ਪਲ ਪਲ ਦਾ ਹੀ ਹੋਣਾ ਚਾਹੀਦਾ, ਮੈਂ ਤਾਂ ਕਹਿੰਦਾ ਹਰ ਸਾਹ ਤੇ ਸ਼ੁਕਰਾਨਾ ਹੋਣਾ ਚਾਹੀਦਾ, ਹਰ ਗ੍ਰਾਹੀ ਮੂੰਹ ਚ ਪਾਉਂਦੇ ਸ਼ੁਕਰਾਨਾ ਹੋਣਾ ਚਾਹੀਦਾ। ਪਰ ਮੈਂ ਹੱਸ ਰਿਹਾ ਸਾਂ ਵੀ ਐਡੀ ਵੱਡੀ ਸੰਸਥਾ ਸਾਡੀ ਜੱਗ ਹਸਾਈ ਕਰਵਾ ਰਹੀ ਹੈ ਵੀ ਯੂਟਿਊਬ ਚੈਨਲ ਸ਼ੁਰੂ ਕਰਨ ਦੇ, ਬੱਚਾ ਬੱਚਾ ਯੂਟਿਊਬ ਚੈਨਲ ਖੋਲੀ ਖੜਾ ਜੀ, ਨਿਆਣਿਆਂ ਦੇ ਯੂਟਿਊਬ ਚੈਨਲ ਨੇ, ਜਿਹੜਾ ਜਿਹੜੇ ਪ੍ਰੋਫੈਸ਼ਨ ਦੇ ਵਿੱਚ ਉਹਦੇ ਯੂਟਿਊਬ ਚੈਨਲ ਨੇ, ਤੇ ਦੱਸੋ ਇਹਨਾਂ ਨੇ ਕਿੱਡਾ ਕੁ ਕੱਦੂ ਦੇ ਵਿੱਚ ਤੀਰ ਮਾਰ ਰਿਹਾ, ਮੈਨੂੰ ਤਾਂ ਸਮਝ ਨਹੀਂ ਆ ਰਹੀ ਵੀ ਯੂਟਿਊਬ ਚੈਨਲ ਬਣਾ ਕੇ। ਬਦਕਿਸਮਤੀ ਹੈ ਜੀ, ਹੋਰੇ ਤੋਂ ਵੱਧ ਕੁਛ ਨਹੀਂ ਕਿਹਾ ਜਾ ਸਕਦਾ ਜੀ। ਮੈਂਬਰ ਸਾਹਿਬ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡੇ ਧੰਨਵਾਦੀ ਆ। ਸਮੇਂ ਸਮੇਂ ਦੇ ਉੱਪਰ ਤੁਸੀਂ ਆਪਣੇ ਬੇਬਾਕ ਭਾਸ਼ਣਾਂ ਕਰਕੇ, ਬੇਬਾਕ ਸਟੇਟਮੈਂਟ ਕਰਕੇ ਜਾਣੇ ਜਾਂਦੇ ਹੋ, ਤੇ ਲੋਕ ਮੈਨੂੰ ਕੱਲ ਪਰਸੋਂ ਦੇ ਕਹਿ ਰਹੇ ਸੀ ਕਿ ਮਖੂ ਜੀ ਕਰਨੈਲ ਸਿੰਘ ਪੰਜੋਲੀ ਜੀ ਨਾਲ ਤੁਹਾਡਾ ਸੰਪਰਕ ਨਹੀਂ ਹੋ ਰਿਹਾ ਜਾਂ ਉਹ ਤੁਹਾਨੂੰ ਸਟੇਟਮੈਂਟ ਦੇ ਨਹੀਂ ਰਹੇ। ਮੈਂ ਕਹਿੰਦੀ ਜੀ ਉਹ ਬੇਬਾਕ ਨੇ, ਉਹ ਸਟੇਟਮੈਂਟ ਦਿੰਦੇ ਹੁੰਦੇ। ਧੰਨਵਾਦ ਤੁਹਾਡਾ ਬਹੁਤ ਬਹੁਤ ਜੀ, ਜਲਦੀ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।